बिस्मिल्लाहिर्रहमानिर्रहीम मतलब फजल वगैरह से आज का वीडियो करते हैं शुरू। चैनल को सब्सक्राइब कर दो, वीडियो को लाइक कर दो। तैयार श्यार हो गए। आज जुमा है, पढ़ने जा रहे हैं जुमा। बाहर आया हूँ अपनी हवेली में, तो अभी चलते हैं जुमा पढ़ने। 10-15 मिनट रह गए। आगे चलिए। लग गया नहीं तारा बबला, बदल के कर ला, बदल के कर ला। तारा लगूगी तो डक चलेंगे, डक चलाने वाले हैं यार। बफर चलाना है तो फेट से उतार के इस पे लगा दिया बबला ने। चल के काहे नहीं ओए बला बलाल ਇਹਦੀ ਆਵਾਜ਼ ਕਿਵੇਂ ਨੂੰ ਮੱਠੀ ਹੁੰਦੀ ਉਹਰੇ ਨੂੰ ਤੜਾ ਗੜਾ ਤਾਂ ਇੱਕੋ ਹੀ ਸੀਗਾ। ਚੱਲ आ फड़ो इन्ना बदलो। किथे जाना? चलिए भाई यहाँ खेलना खेलना थे सिटी मार रहा हूँ। चल खेलना थे थ्रो शर्ट पा ली। इतना ही जाना मैं तो पा ला पाया या अपनी यार कह रहा था हमारी वेस्ट को ला लेंगे। गाना तो हुण सही लाया, आवाज कर ले वो चलदा रहन दे। बस ਕਿੱਥੇ ਗਏ ਆਪਾਂ जीत गया, हम जीत गया। लड़ियां ने खेलना ਜੇ ਅਸੀਂ ਤੁਸੀਂ ਫੈਲ ਖਾ ਗਏ ਤੇ ਅੱਜ ਤੁਸੀਂ ਟੋਟਲ ਹਰਨਾ ਜੇ ਕੀ ਟੋਟਲ ਨਾ ਇੱਕ ਮਿੰਟ ਇਹਦੇ ਕੋਲ ਤੁਹਾਡੀ ਸਰਵ ਨਹੀਂ ਭੁੱਲ ਜਾਏਗੀ ਪੈਨਲ ਤੇ ਲੱਗਦੇ ਹੀ ਨਹੀਂ ਬੇਟੋਰੀ ਇੱਕ ਡਬਲ ਸਾਨੂੰ ਕੋਈ ਨਹੀਂ ਹੋਈ ਨਹੀਂ ਡਬਲ ਤੁਹਾਡੀ ਕੱਲ ਹੋਈ ਉਹ ਕੱਲ ਪਰਸੋਂ परसों वाली गल भुल गए। ਹਾਜ਼ਰ ਦੇ ਕੱਲ ਲਗਾ ਨਾ ਉਹ ਨਹੀਂ ਕਰ ਕਰਾ ਲਾ ਬਾਅਦ ਚਲੋ ਕੀ ਰੱਖਦੇ ਨਹੀਂ ਬੱਲੇ गेम चंगे होई गए। ट्रेन चला
ਅਗਲੀ ਚਲਾਣੀ ਸੀ ਹੋੜੀ ਪਈ ਕੁਝ ਨਹੀਂ ਹੁੰਦਾ ਆ ਲੈ ਯਾਰ ਅੰਕਲ ਨੂੰ ਦਾਣੇ ਇਹਦੇ ਮੇਰੀ ਪਿੱਛੇ ਮਾਰੀ ਨਹੀਂ ਆਣੇ 2-6 ਕਿੱਥੇ ਆਣ ਲੱਗੇ ਐਡੀ ਚਲੀ ਅਗਲੇ 6 ਦਿਨ ਉਹ ਵੱਡਾ ਹਾਂਜੀ ਦਿਮਾਗ ਤੋਂ ਗੱਲ ਨਹੀਂ ਅੰਡਰ ਪ੍ਰੈਸ਼ਰ ਹੁੰਦਾ ਨਾਲ ਰੱਖਾ ਚੱਲ ਆ ਦੇਖੋ ਇਹ ਚੀਜ਼ ਆ ਰਹੀ ਆ ਯਾਰ ਜਿਉਂ ਕੁਛ ਨਹੀਂ ਤੁਸੀਂ ਉਹ ਕਹਿੰਦੇ ਜਿੱਦਾਂ ਯਾਰ ਅਸੀਂ ਯਾਰ ਅਖੀਰ ਬਣਾਇਆ ਅਖੀਰ ਬਣਾਈ? ਕਿੰਨੇ ਦੀ ਜੀਪ ਕਹਿੰਦੇ 3 ਤੇ 6 8 ਕਿਤੇ ਗਈ ਮੈਨੂੰ ਭਜਾ ਬੋਟੀ ਵਿਚਾਰਾ ਮੇਰੇ ਕੋਲ ਕੌਣ ਨੂੰ ਆਏਗਾ ਅੰਕਲ ਮੇਰੀ ਬੋਟੀ ਵਿਚਾਰਾ ਮੇਰੇ ਕੋਲ ਤਾਂ ਸੁਖਿਆ ਮਾਮਾ ਜੀ ਮਾਰ ਤੂੰ ਮਰ ਨਹੀਂ ਹੁੰਦਾ ਬੋਟੀ ਲੈ ਕੇ ਉਹ ਅੰਕਲ ਦੀ ਮਾਰ ਮੈਂ ਤਿਆਰ ਹੋ ਜਾ ਭਾਈ ਮੈਂ ਤਿਆਰ ਹੋ ਮੈਂ ਤਿਆਰ ਹੋ ਤੇਰਾ ਦੁੱਖ ਬਹੁਤ ਵੱਡਾ ਮੇਰਾ ਦੁੱਖ ਵਾਕਈ ਮਾਨੋ 4 ਦਿਨ ਬੜੇ ਹੁੰਦੇ ਸੀ ਨਹੀਂ ਦੁੱਖ ਛੇ ਹੁਣ 6 ਮੁੜ ਗਏ ਫਿਰ ਇਹ ਨਹੀਂ ਪ੍ਰੋਬਲੇ ਮੈਂ ਨਹੀਂ ਮੇਰਾ ਨਹੀਂ ਸਾਰੇ ਦਾਣੇ ਬਾਹਰ ਘੋਟੇ ਤੇ ਨਹੀਂ ਦੇ ਰਹੇ ਪੂਰਾ ਚੱਲ ਤੁਰਿਆ ਇਹ ਕਿ ਦਰੂਦ ਪਾਕ ਪੜ ਕੇ ਫੂਕ ਪਾ ਉਹ ਜਾਂਦੇ ਖੋਲ ਕੇ ਕਾਣਾ ਹੈ ਨਹੀਂ ਹੋਗਾ ਕੰਮ ਤੇ ਕੰਮ ਬਣਾ ਆ ਗਿਆ ਇਹ ਉਹ ਬਚਾਉਣ ਵਾਲਾ ਸਾਡੇ ਕੋਲ ਹਾਂ ਚਲੋ ਉਹ ਬਚਾਉਣ 6 2 ਆ ਇਹ ਕਹਿਣ ਉਹ 2 ਲੱਖ ਗੋਡ ਗੋਡੀ ਆ ਗਈ ਦਿਨ ਸ਼ਾਲਾ ਨਹੀਂ ਗਈ ਨਹੀਂ ਕਿੰਨੇ ਟੈਨਸ਼ਨ ਆ ਗਈ ਦੋ ਮਰ ਗਈਆਂ ਇੱਥੇ ਰੱਖ ਲੈ ਇੱਥੇ ਰੱਖ ਲੈ ਉਹ ਸਹੀ ਕਰਨ ਦੇ ਆਵਾ ਹੋ ਅਸੀਂ ਚਲੋ ਜੀ ਕਰੋ ਵਾਰੀ ਫੇ ਵਾਰੀ ਬਸ ਯਾਰ ਫੇ ਵਾਰੀ ਰੂਲ ਆ। ਕੁੱਤਾ ਕਿਉਂ ਬਈ 6 6 2 ਉਹ ਮਰ ਗਈ ਉਹ ਤੇਰੀ ਚੱਲ ਰਹੀ ਹੈ ਪਿਛਲਾ ਆਦਾ 4 ਨੰਬਰ ਮਰ ਜਾਣਾ ਇਹ ਤਿੰਨ ਉਹ ਚੱਲਦਾ ਚੱਲ ਪਿੱਛੇ ਜਾ ਕਾਣਾ ਕਾਣਾ ਉਹ ਜਲੀ ਨਾਲ ਛੱਡੇ ਮੇਰਾ ਮੁੰਡੀ ਜਾਂਦਾ ਤਿੰਨ ਗਾਣਾ ਕਹਿੰਦੇ ਅੱਛਾ ਲੁੱਗਾ ਦੇ ਵਿੱਚ ਨਾ ਚਿੱਟੇ ਨਹੀਂ ਨਾ ਕਰੋ ਕਿਉਂ ਭਾਈ ਠੀਕ ਹੈ ਇੱਕ ਇੱਕ ਚਿੱਟੇ ਨਾ ਦੇਖੋ ਫਿਰ ਰਹਿਣ ਬੋਲਦੀ ਚਲੋ ਮੁੰਜੀ ਦੇ ਗਿਆ ਪੰਜ ਦੇ ਚਾਰੇ ਤਾਰਾ ਪੰਜ ਛਲਾ ਓਏ ਉਹ ਅੱਗੇ ਬਹੁਤ ਅੱਗੇ ਲੰਗੇ ਪੰਜ ਦੇ ਨਾਲ ਉਹ ਰਹਿ ਚਲਾ ਕੇ ਪੰਜ ਹੋ ਜਾ ਉਹ ਕਿਹੜਾ ਤੋੜ ਹੋਇਆ ਮੈਂ ਘੁੰਮੀ ਜਾਣ ਦੇਣਾ ਉਹਨੂੰ 6 ਗਾਣਾ ਚਲੋ ਜੀ ਸ਼ੁਕਰ ਆ ਖੋਲ ਗਈ ਤੋੜ ਐਸੀ ਗੱਲ ਚਲੋ ਗੋਡੀ ਖੋਲ ਗੋੜੀ ਪੁੱਗੀਆਂ ਸਾਰੀ ਕੁਛ ਵੀ ਨਹੀਂ ਹੋਇਆ ਨਹੀਂ ਨਹੀਂ ਕਿਹੜਾ ਦੋ ਖਲੋ ਦੇ ਪੇ ਦੋ ਹੁੰਦਾ ਤੋੜੋ ਉਹ ਨਾ ਨਹੀਂ ਅੰਕਲ ਜੀ ਬਾੜਦੀ ਤੈਨ ਲੰਘ ਜਾਣੀ ਆ ਓਏ ਉਦਾਂ ਵੀ ਨੰਗੀ ਜਾਂਦੀਆਂ ਰਾਹ ਸਾਫ ਕਰਤਾ ਕੁਛ ਨਹੀਂ ਹੈ ਕੰਮ ਖਰਾਬ ਹੋ ਗਿਆ ਅੰਕਲ ਜੀ ਗੇਮ ਤੁਸੀਂ ਗਲਤ ਕਰਤੀ ਹੈ ਵਧੀਆ ਇੱਕ ਮਿੰਟ ਯਾਰ ਕੁਛ ਨਹੀਂ ਹੈ ਇਹ ਕੀ ਕਰ ਗਏ ਗੇਮ ਖਤਮ ਹੋ ਗਈ ਸੀ ਕਿਤੇ ਲੱਗ ਨਾ ਸੈਸ਼ਨ ਨਹੀਂ ਹੋਣਾ ਥੋੜੀ ਗ੍ਰਸਤ ਮਰੋ ਬਾਟ ਬੜਾ ਕਰਦੇ ਉਧਰੋਂ ਅੰਕਲ ਜੀ ਨੇ ਵੀ ਚਲਾਤੀ ਤੋੜਿਆ ਆ ਬੜੀ ਗਲਤੀ ਮੇਰਾ ਤੋੜਿਆ ਹੀ ਨਹੀਂ ਤੋੜ ਨਹੀਂ ਰਿਹਾ ਭਾਈ ਤੋੜ ਤੋੜਦੇ ਹੋਇਆ ਹੀ ਨਹੀਂ ਮੁੰਜੀ ਪੇ ਤੋੜਦੇ ਅੰਕਲ ਹੋਇਆ ਜੱਜਰ ਕਾ ਤੋਂ ਮੈਨੂੰ ਤੋੜ ਉਹ ਤੋੜ ਹੋ ਜਾਂਦਾ ਸਾਲਾ ਨਹੀਂ ਹੁੰਦਾ ਜਿੰਦੀ ਵਾਲਾ ਨਹੀਂ ਹੁੰਦਾ ਹੁਣ ਪੰਜ ਪਗਾ ਉਹ ਨਹੀਂ ਇੱਕ ਲਾਉਣਾ ਸਾਰੇ ਇਹਦੇ ਲਾ ਪਗਾ ਲੈਂਦੇ ਤੇ ਜਾਣਾ ਬਾਰੀਆਂ ਐਨੇ ਦੋ ਹੋਰ ਬਾਰੀਆਂ ਦੋ ਗਾਣੇ ਉੱਤੇ ਆਏ ਦੀਵਾਰੀ ਲੈ ਕੇ ਗਏ ਭੁੱਖ 6 5 ਅੰਕਲ ਜੀ 5 ਉਹ ਲਾਓ ਤੇ 6 ਆ ਭਲਾ ਕੀ ਹੁੰਦਾ ਜੇ ਆਪਾਂ ਪੰਜ ਪਗਾ ਲਈਆਂ ਤਾਂ ਕਿਦਾਂ 6 ਉਹ ਚਲਾ ਲਓ ਯਾਰ ਇਹ ਪਈ ਹੈ ਵਿੱਚ ਆ ਚਲਾ ਦਿਓ 6 ਆ ਵਿੱਚ ਨਹੀਂ 6 ਤੇ 5 ਬਾਬੇ ਵਿੱਚ ਆਏ ਸੀ ਸਾਰੇ ਚੱਲਦੇ ਹਾਂ ਕਦੀ ਇੱਕ ਟਹਿਲ ਖੁੱਲੀ ਦੀ ਵੇਖ ਕਿੱਡੇ ਕਿੱਡੇ ਮਾਰ 7 ਮਰ ਗਈ ਉਹ ਆਪਣੀ ਮਾਰ ਲੈ ਮਰਨ ਲੱਗੀ ਉਹਨੇ ਪੰਜ ਹੋ ਦੇਣੀ ਸੀ ਹੈਲੋ ਕਿੱਦਾਂ ਹੋਣਾ ਸੀ ਭਲਾ 5 4 5 10 ਲਾ ਕੇ 4 ਨਾ ਮਾਰ ਦੇਣੀ ਸੀ ਗਲਤ ਚੱਲਦੇ ਹੈ ਇਹ ਲੱਤਾਂ ਸੌਣੀਆਂ ਸੀ ਤੋੜ ਨਹੀਂ ਆਇਆ ਹਾਂ ਇੱਕ ਭੋਗੀ ਚਾਰ ਪਿਛਲੀ ਗਾਣੇ ਤੇ ਕੋਈ ਨਹੀਂ ਟੈਨਸ਼ਨ ਨਾ ਲੈ ਗਾਣੇ ਤੇ ਫਸ ਗਈ ਗੋੜੀਆਂ ਹੋ ਚੱਲਣਾ ਮੈਂ ਵੀ ਕਿੰਨੇ ਕਿੰਨੇ ਚਾਹੀਦੇ ਤਿੰਨ ਦਿਨ ਨਾ ਨਹੀਂ ਆਏ ਹੈ ਆ ਚੱਲ 100% ਤੋੜੋ 100% ਤੋੜੋ 100% ਤੋੜੋ
ठीक है अब जो तो 1 2 3 4 5 6 4 2 3 5 4 है जी ठीक है 4 2 दो आगे ओ 6 एक कप 7 ले ला अब देखो साथी है आया आगे ले आगे 3 दाने और बस 6 और 6 आगे रखने सी आगे रखने सी चवल 6 रखने सी आगे मर गई गेम भाई भाई वीडियो बना भाई भाई अब देखो जी 6 12 भाई माजिद है भाई माजिद है भाई माजिद भाई माजिद रात ही ना गेम तुसी गेम करती चलो एक मिनट यार कोई ये भाई बाबू वाइट बॉल सीधे लाना सीधे सही है अभी उतना नहीं है 6 आने दो ना बुकी कांगड़ा पीछे आ गए दोबारा चलो बहुत मारे दो पिचू अंकल ने गेम अंकल के रोड़ा ना पहुंचा जाना जिससे आगे से पार से क्या ਚੱਲ ਰਿਹਾ ਜੀ ਇਹਦੇ ਚੱਲ ਹੁਣ ਜਿੰਨੀ ਵਾਰੀ ਇਸ ਨੂੰ ਰੋਲ ਤੋਂ ਵਾਰੀ ਦਵਾਈ ਹੈ ਨਾ ਕੰਮ ਗੇਮ ਕਰਾਈ ਹੈ ਉਹਨੇ गेम ते ले पीछे एक बार हिल गए सी ਜੋਰ ਲੱਗ ਰਿਹਾ 6-2 अंकल जी चारे पहिया ले नहीं नहीं ਕੋਈ ਗੱਲ ਨਹੀਂ बस आप राजी हो तो आके हर नहीं किस्मत सीगा वो बास करो 6वीं गेम में A few moments later. आज का वीडियो करते हैं यहीं पर खत्म। चैनल को सब्सक्राइब कर दीजिएगा, वीडियो को लाइक कर दीजिएगा। आज का वीडियो करते हैं यहीं पर खत्म। मुझे दीजिएगा, अल्लाह हाफिज़।